ਰੇਲ ਤੇ ਮੁੱਲ ਲੈ ਜਾਂਦੀ ਹੋਣੀ ਕਿ ਅਗਲੇ ਆ ਦਿਨ ਵਰਦੇ ਜਾਂ ਮੀਂਹ ਜਖੜੇ ਜੋ ਵੀ ਹੈ ਤੁਸੀਂ ਇਹ ਕਰਨਾ ਹੀ ਕਰਨਾ ਇਹ ਤੁਹਾਨੂੰ ਪਾਣੀ ਨੁਚੜਦਾ ਪਾ ਸਾਰਾ ਤੇ ਗਿੱਲਾ ਵੀ ਹੋਏ ਆ ਪਾਣੇ ਤੇ ਪੂਰਾ ਬੂਟਾਂ ਵਿੱਚੋਂ ਨੁਚੜਦਾ ਪਾਣੀ ਤੇ ਧੁੱਪ ਚੜ ਗਈ ਕੋਈ ਨਹੀਂ ਮਸਲਾ ਕੋਈ ਸੌਦੀਆ ਤੋਂ ਸੜੇ ਪਏ ਨਹੀਂ ਅਸਾਂ ਵੀ ਜਾਣੇ ਤੇ ਨਾ ਹੁੰਦਾ ਕੀ ਕੋਈ ਦੱਸ ਨਾ ਇਹਨਾਂ ਨੂੰ ਗੱਲ ਭਰਾਵਾ ਮਿਹਰਬਾਨੀ ਤੁਹਾਡੀ ਉਦਾਂ ਹੀ ਰਹੋ ਇਹਦੇ ਨਾਲ ਦੋ ਮੱਝਾਂ ਰੱਖ ਲੈ ਤਾਂ ਉਹ ਦੇਖ ਸਕਦੇ ਇਹ ਦੋ ਨਾਲ ਉੱਥੇ ਠੀਕ ਜੇ ਇੱਥੇ ਤੇ ਕੰਮ ਕਰਨਾ ਪਉਂਦਾ ਬੜਾ ਔਖਾ ਜਿਹਾ ਕੰਮ ਇਹ ਤੇ ਹੈ। ਚੜੇ ਜੋ ਵੀ ਇੱਥੇ ਕਰਨਾ ਹੀ ਕਰਨਾ